ਸੋ ਮਾਰਕੀਟ ਕਿਤੇ ਨਾ ਕਿਤੇ ਗਰਮ ਜ਼ਰੂਰ ਹੈਗੀ ਹੈ, ਅਤੇ ਨਾਲ ਦੇ ਨਾਲ ਬਹੁਤ ਸਾਰੇ ਇੱਦਾਂ ਦੇ ਏਜੰਟ ਵੀ ਨੇ ਸਟੂਡੈਂਟ ਜਿਨ੍ਹਾਂ ਦੇ ਹੱਥੀ ਬਹੁਤ ਜ਼ਿਆਦਾ ਹਰਾਸ ਹੋਏ। ਥੋੜ੍ਹੇ ਜਿਹੇ ਸਟੂਡੈਂਟ ਜਲੰਧਰ ਆਫਿਸ ਦੇ ਵਿੱਚ ਬੈਠਾ ਸੀਗਾ, ਮਿਲ ਕੇ ਗਏ ਸੀਗੇ ਜਿਨ੍ਹਾਂ ਦੇ ਨਾਲ ਠੱਗੀ ਹੋਈ। ਦੋ ਵਾਰੀ ਬੱਚੇ ਦੀ ਫਾਈਲ ਅੰਡਰ ਨੋਨ ਐਸ ਜੀ ਐਸ ਰਿਜੈਕਟ ਹੋ ਗਈ, ਆਇਲਸ ਕਰ ਨਹੀਂ ਪਾਇਆ, ਪੀ ਟੀ ਕਰ ਨਹੀਂ ਪਾਇਆ। ਸੋ ਏਜੰਟ ਕਹਿੰਦਾ ਮੈਂ ਜੁਗਾੜ ਕਰ ਦਿੰਦਾ, ਪੀ ਟੀ ਹੋਮ ਐਡੀਸ਼ਨ ਕਰਾਈ। ਫਾਈਨੈਂਸ਼ੀਅਲੀ ਮਾੜਾ ਸੀਗਾ, 2.5 ਲੱਖ ਰੁਪਇਆ ਲਿਆ ਗਿਆ ਬੱਚੇ ਕੋਲੋਂ ਪੀ ਟੀ ਹੋਮ ਐਡੀਸ਼ਨ ਕਰਾਉਣ ਦਾ। ਸੋ ਲੋਨ ਲੈ ਕੇ ਬੱਚਾ ਆਪਦੇ ਕਾਲਜ ਦੀ ਫੀਸ ਭਰਦਾ, ਸੋ ਪੀ ਟੀ ਕਰ ਲੈਂਦਾ। ਵੀਜ਼ਾ ਆਫਿਸਰ ਜਦੋਂ ਪ੍ਰੋਫੀਸੈਂਸੀ ਟੈਸਟ ਨੂੰ ਚੈੱਕ ਕਰਦਾ, ਉਹਨੂੰ ਡਾਊਟ ਲੱਗਦਾ। ਸੋ ਜਦੋਂ ਉਹ ਡਾਊਟ ਉਹਦਾ ਕਲੀਅਰ ਹੋ ਜਾਂਦਾ ਕਿ ਇਹ ਡਾਕੂਮੈਂਟ ਫੇਕ ਹੈ, ਐਪਲੀਕੇਸ਼ਨ ਨੂੰ 5 ਸਾਲ ਵਾਸਤੇ ਬੈਨ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅਕਸਰ ਇੱਕ ਸਟੂਡੈਂਟ ਜਦੋਂ ਆਪਦੀ ਪੜ੍ਹਾਈ ਕਰ ਲੈਂਦਾ, ਚਾਹੇ ਉਹ 12th ਹੈ ਜਾਂ ਗ੍ਰੈਜੂਏਟ ਹੈ, ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸੁਪਨਾ ਹੁੰਦਾ ਕਿ ਇੱਕ ਚੰਗੀ ਐਜੂਕੇਸ਼ਨ ਲਵਾਂ, ਵਿਦੇਸ਼ ਦੇ ਵਿੱਚ ਜਾ ਕੇ ਪੜ੍ਹਾਂ, ਚੰਗੀ ਸੈਟਲਮੈਂਟ ਕਰਾਂ, ਪਰਮਾਨੈਂਟ ਰੈਜ਼ੀਡੈਂਸੀ ਵੱਲ ਕਈ ਬੱਚੇ ਜਾਂਦੇ, ਕਈ ਕੁਆਲਿਟੀ ਆਫ ਐਜੂਕੇਸ਼ਨ ਦੀ ਦੌੜ ਦੇ ਵਿੱਚ ਰਹਿੰਦੇ ਆ, ਅਤੇ ਕਈ ਐਪਲੀਕੈਂਟ ਐਸੇ ਹੈ ਕਿ ਜਿਹੜੇ ਬਾਹਰ ਵਿਦੇਸ਼ਾਂ ਦੇ ਵਿੱਚ ਪੜ੍ਹ ਕੇ ਇੰਡੀਆ ਵਿੱਚ ਆ ਕੇ ਆਪਦੇ ਕਾਰੋਬਾਰ ਸੈੱਟ ਕਰਨਾ ਚਾਹੁੰਦੇ, ਜਿਹਦੇ ਕਰਕੇ ਬੱਚਾ ਇੱਕ ਚੰਗੀ ਐਜੂਕੇਸ਼ਨ, ਇੱਕ ਚੰਗਾ ਗਿਆਨ ਲੈਣ ਲਈ ਵਿਦੇਸ਼ਾਂ ਦੇ ਵਿੱਚ ਜਾਂਦਾ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਜਦੋਂ ਜਰਨੀ ਆਉਂਦੀ ਹੈ ਜੀ ਲੈਂਗੁਏਜ ਪ੍ਰੋਫੀਸੈਂਸੀ ਟੈਸਟ ਦੀ, ਪੜ੍ਹਾਈ ਕਰ ਲਈ, ਅੱਜ ਬੱਚਾ ਚਾਹੁੰਦਾ ਕੋਈ ਆਇਲਸ ਕਰਦਾ, ਕੋਈ ਪੀ ਟੀ ਕਰਦਾ ਕਿ ਮੈਂ ਉਹ ਲੈਂਗੁਏਜ ਪ੍ਰੋਫੀਸੈਂਸੀ ਟੈਸਟ ਕਲੀਅਰ ਕਰਕੇ ਕਿਸੇ ਵਿਦੇਸ਼ੀ ਮੁਲਕ ਦੇ ਵਿੱਚ ਦਾਖਲਾ ਲੈ ਕੇ ਉੱਥੇ ਮੈਂ ਪੜ੍ਹਾਈ ਕਰ ਸਕਾਂ। ਬਟ ਥੋੜ੍ਹੇ ਜਿਹੇ ਸਟੂਡੈਂਟ ਜਲੰਧਰ ਆਫਿਸ ਦੇ ਵਿੱਚ ਬੈਠਾ ਸੀਗਾ, ਮਿਲ ਕੇ ਗਏ ਸੀਗੇ ਜਿਨ੍ਹਾਂ ਦੇ ਨਾਲ ਠੱਗੀ ਹੋਈ। ਸੋ ਮਾਰਕੀਟ ਕਿਤੇ ਨਾ ਕਿਤੇ ਗਰਮ ਜ਼ਰੂਰ ਹੈਗੀ ਹੈ, ਅਤੇ ਨਾਲ ਦੇ ਨਾਲ ਬਹੁਤ ਸਾਰੇ ਇੱਦਾਂ ਦੇ ਏਜੰਟ ਵੀ ਨੇ ਸਟੂਡੈਂਟ ਜਿਨ੍ਹਾਂ ਦੇ ਹੱਥੀ ਬਹੁਤ ਜ਼ਿਆਦਾ ਹਰਾਸ ਹੋਏ ਨੇ। ਸੋ ਕੁਛ ਸਟੋਰੀਜ਼ ਹੈਗੀਆਂ ਬੱਚਿਆਂ ਦੀਆਂ ਐਸੀਆਂ ਜਿਹੜੇ ਮਿਲ ਕੇ ਗਏ ਸੀਗੇ, ਮੈਂ ਚਾਹੁੰਦਾ ਕਿ ਇਹਨਾਂ ਦੀ ਜਿਹੜੀ ਜੀਵਨੀ ਜੋ ਇਹਨਾਂ ਦੇ ਨਾਲ ਘਟ ਗਈਆਂ ਚੀਜ਼ਾਂ ਉਹ ਤੁਹਾਡੇ ਨਾਲ ਨਾ ਹੋਵੇ, ਤੁਸੀਂ ਇਸ ਚੀਜ਼ ਤੋਂ ਅਵੇਅਰ ਹੋ ਜਾਣ। ਸੋ ਪਹਿਲਾ ਐਪਲੀਕੈਂਟ ਐਸਾ ਹੈ ਜੀ, ਪੀ ਟੀ ਦੇ ਵਿੱਚ ਸਕੋਰ ਸੀਗਾ 53, ਕੈਨੇਡਾ ਜਾਣਾ ਚਾਹੁੰਦਾ ਸੀਗਾ। ਬੱਚੇ ਨੂੰ ਮੈਂ ਕਾਰਨ ਪੁੱਛਿਆ, ਯਾਰ ਤੂੰ ਕੈਨੇਡਾ ਕਿਉਂ ਜਾਣਾ ਚਾਹੁੰਦਾ? ਕਹਿੰਦਾ ਭਾਅ ਜੀ ਮੇਰੇ ਸਾਰੇ ਜਿਹੜੇ ਬੈਚਮੇਟ ਸੀਗੇ ਆਲਮੋਸਟ ਸਾਰੇ ਕੈਨੇਡਾ ਜਾ ਚੁੱਕੇ, ਸੋ ਮੈਂ ਵੀ ਚਾਹੁੰਦਾ ਸੀਗਾ ਕਿ ਕੈਨੇਡਾ ਜਾਵਾਂ, ਆਇਲਸ ਕਰੀ ਗਿਆ, ਆਇਲਸ ਦੇ ਵਿੱਚ ਸਕੋਰ ਨਹੀਂ ਆ ਪਾਇਆ, ਜਿਹਦੇ ਕਰਕੇ ਉਹਨੂੰ ਪੀ ਟੀ ਕਰਨੀ ਪਈ। ਸੋ ਪੀ ਟੀ ਦੇ ਵਿੱਚ ਸੀਗਾ ਸਕੋਰ 53, ਵਿੱਚ ਇਸ ਨੋਨ ਐਸ ਡੀ ਐਸ ਕੈਟੇਗਰੀ। ਸੋ ਜਦੋਂ 60 ਪੀ ਟੀ ਸਕੋਰ ਦੀ ਰਿਕੁਆਇਰਮੈਂਟ ਰਹਿੰਦੀ ਹੈ ਜੀ, ਐਪਲੀਕੇਸ਼ਨ ਅੰਡਰ ਐਸ ਡੀ ਐਸ ਆਲਮੋਸਟ ਵੀਜ਼ਾਸ ਗ੍ਰਾਂਟ ਹੁੰਦੇ, ਬਟ ਨੋਨ ਐਸ ਡੀ ਐਸ ਦੇ ਵਿੱਚ ਕੋਈ 100 ਐਪਲੀਕੇਸ਼ਨਾਂ ਪੈਂਦੀਆਂ ਨੇ, ਵਿੱਚੋਂ 1-2 ਰਿਜ਼ਲਟ ਹੀ ਆਉਂਦੇ ਨੇ, ਅਦਰਵਾਈਜ਼ ਵੀਜ਼ਾ ਗ੍ਰਾਂਟ ਨਹੀਂ ਹੁੰਦਾ ਕੈਨੇਡਾ ਦੇ ਵਿੱਚ ਅੰਡਰ ਨੋਨ ਐਸ ਡੀ ਐਸ ਕੈਟੇਗਰੀ। ਦੋ ਵਾਰੀ ਬੱਚੇ ਨੇ ਆਪਦੀ ਫਾਈਲ ਲਾਈ ਹੈ ਜੀ ਓਨਟੈਰੀਓ ਸਾਈਡ 'ਤੇ, ਟੋਰੋਂਟੋ ਦਾ ਕਾਲਜ ਸੀਗਾ ਜੀ। ਨਾ ਮੈਂ ਇਹਦੇ ਵਿੱਚ ਕਿਸੇ ਏਜੰਟ ਨੂੰ ਸਪੈਸੀਫਿਕਲੀ ਟਾਰਗੇਟ ਕਰ ਰਿਹਾ, ਨਾ ਕਿਸੇ ਕਾਲਜ ਨੂੰ ਟਾਰਗੇਟ ਕਰ ਰਿਹਾ। ਸੋ ਇਹ ਦੋਨੋਂ ਚੀਜ਼ਾਂ ਪਲੱਸ ਬੱਚੇ ਦਾ ਜਿਹੜਾ ਨਾਮ ਆ ਉਹ ਹਾਈਡ ਰੱਖਾਂਗੇ। ਦੋ ਵਾਰੀ ਬੱਚੇ ਦੀ ਫਾਈਲ ਅੰਡਰ ਨੋਨ ਐਸ ਡੀ ਐਸ ਰਿਜੈਕਟ ਹੋਊਗੀ। ਸੋ ਤੀਜੀ ਵਾਰ ਇੱਕ ਏਜੰਟ ਦੇ ਦਫ਼ਤਰ ਦੇ ਵਿੱਚ ਗਿਆ ਜਿਹੜਾ ਬਹੁਤ ਆਵਾਜ਼ਾਂ ਮਾਰਦਾ ਜੀ, ਨੋਨ ਐਸ ਡੀ ਐਸ ਕੈਟੇਗਰੀ ਦੇ ਵਿੱਚ ਤੁਸੀਂ ਅਪਲਾਈ ਕਰੋ ਜੀ, ਵੀਜ਼ੇ ਲੱਗਣੇ। ਸੋ ਬੱਚੇ ਦੀ ਜਰਨੀ ਇਹ ਸੀਗੀ ਕਿ ਬੱਚਾ ਜਦੋਂ ਉਹਦੇ ਆਫਿਸ ਦੇ ਵਿੱਚ ਜਾਂਦਾ ਅਤੇ ਕਾਉਂਸਲਰ ਉਹਨੂੰ ਮਿਲਦੀ ਹੈ। ਸੋ ਪਹਿਲਾਂ ਬੱਚਾ ਡਿਮਾਂਡ ਕਰਦਾ ਕਿ ਮੈਂ ਸਰ ਨੂੰ ਮਿਲਣਾ ਚਾਹੁੰਦਾ, ਕਹਿੰਦੇ ਜੀ ਸਰ ਥੋੜ੍ਹਾ ਜਿਹਾ ਬਿਜ਼ੀ ਨੇ ਮੀਟਿੰਗ ਦੇ ਵਿੱਚ। ਸੋ ਕਾਉਂਸਲਰ ਉਹਨੂੰ ਮਿਲਦੀ ਹੈ, ਜਦੋਂ ਕਾਉਂਸਲਰ ਮਿਲਦੀ ਕਹਿੰਦੀ ਜੀ 2 ਵਾਰ ਤੁਸੀਂ ਰਿਜੈਕਟ ਹੋ। ਟੋਰੋਂਟੋ ਦੇ ਵਿੱਚ ਫਾਈਲ ਕੀਤੀ ਸੀਗੀ, ਸੋ ਟੋਰੋਂਟੋ ਆਲਮੋਸਟ ਜਿਹੜਾ ਜੀ ਭਰ ਚੁੱਕਾ ਆ, ਜਿਹਦੇ ਕਰਕੇ ਕੰਟਰੀ ਨਹੀਂ ਚਾਹੁੰਦੀ ਕਿ ਮੇਰਾ ਇੱਕ ਏਰੀਆ ਸਪੈਸਿਫਿਕ ਭਰਿਆ ਰਹੇ, ਅਸੀਂ ਓਵਰਆਲ ਨੂੰ ਪ੍ਰਮੋਟ ਕਰਦੇ ਹਾਂ ਜੀ। ਸੋ ਐਪਲੀਕੇਸ਼ਨ ਜਦੋਂ ਹੁੰਦੀ ਹੈ ਜੀ ਮੋਂਟਰੀਅਲ ਸਾਈਡ ਦੇ ਵਿੱਚ ਕਾਲਜ ਲੈ ਕੇ ਦਿੰਦੇ ਆ ਜੀ, 2.25 ਲੱਖ ਰੁਪਇਆ ਬੱਚੇ ਕੋਲੋਂ ਪਹਿਲਾਂ ਚਾਰਜ ਕੀਤਾ ਜਾਂਦਾ ਜੀ, ਜਿਹਦੇ ਵਿੱਚ ਉਹ ਕਹਿੰਦੇ ਜੀ ਇਨ ਕੇਸ ਜੇ ਵੀਜ਼ਾ ਨਹੀਂ ਲੱਗਦਾ
ਆਲਮੋਸਟ 5-10 ਹਜ਼ਾਰ ਰੁਪਏ ਦਾ ਖਰਚਾ ਜਿਹੜਾ ਆਊਗਾ ਉਹ ਡਿਡਕਸ਼ਨ ਹੋਏਗੀ, ਬਾਕੀ ਸਾਰੇ ਪੈਸੇ ਤੁਹਾਨੂੰ ਵਾਪਸ ਆ ਜਾਣਗੇ। ਸੋ ਵਿਸ਼ਵਾਸ ਦਵਾਇਆ ਜਾਂਦਾ ਜੀ 101% ਵੀਜ਼ਾ ਗ੍ਰਾਂਟ ਹੋਊਗਾ ਜੀ ਅੱਜ ਕੈਨੇਡਾ ਵੀਜ਼ੇ ਦੇ ਰਿਹਾ। ਸੋ ਬੱਚਾ ਆਪਦੀ ਐਪਲੀਕੇਸ਼ਨ ਪ੍ਰੋਸੈਸ ਕਰਦਾ ਜੀ, ਵੀਜ਼ਾ ਡਿਕਲਾਈਨ ਹੋ ਜਾਂਦਾ। ਸੋ ਉਹ ਆਪਦੀ ਕਾਊਂਸਲਰ ਦੇ ਕੋਲ ਜਾਂਦਾ ਕਿ ਮੈਮ ਤੁਸੀਂ ਕਹੇਗਾ ਕਿ 101% ਵੀਜ਼ਾ ਲੱਗੂਗਾ, ਅੱਜ ਵੀਜ਼ਾ ਡਿਕਲਾਈਨ ਹੋ ਗਿਆ। ਸੋ ਮੈਡਮ ਅੱਗੇ ਜਵਾਬ ਇਹ ਦਿੰਦੀ ਹੈ ਕਿ ਸਰ ਰੀਲੌਂਚ ਕਰ ਦਿੰਦੇ ਹਾਂ ਫਾਈਲ ਨੂੰ, ਦੁਬਾਰਾ ਲਾਉਂਦੇ। ਕਈ ਵਾਰੀ ਹੁੰਦਾ ਕਿ ਵੀਜ਼ਾ ਆਫਿਸਰ ਨੂੰ ਗਲਤੀ ਲੱਗ ਜਾਂਦੀ ਹੈ, ਵੀਜ਼ਾ ਰਿਫਿਊਜ਼ ਕਰਨਾ, ਦੁਬਾਰਾ ਵੀਜ਼ਾ ਦੇ ਦੇਗਾ, 100% ਆ ਵੀਜ਼ਾ ਆਏਗਾ। ਸੋ 101 ਤੋਂ ਬੈਕ ਆ ਕੇ ਹੁਣ 100 'ਤੇ ਆ ਜਾਂਦੀ। ਜਦੋਂ 100 ਦੀ ਗੱਲ ਕਰਦੀ ਹੈ ਜੀ ਦੂਜੀ ਵਾਰੀ ਐਪਲੀਕੇਸ਼ਨ ਹੁੰਦੀ ਹੈ ਫਿਰ ਵੀਜ਼ਾ ਡਿਕਲਾਈਨ, ਬੱਚਾ ਜਦੋਂ ਆਪਦੇ ਪੈਸੇ ਮੰਗਣ ਲਈ ਵਾਪਸ ਜਾਂਦਾ ਹੈ ਸੋ ਉਹਨੂੰ ਮਿਲਦੀ ਨਹੀਂ ਹੈ। ਦੂਸਰੀ ਵਾਰੀ ਜਦੋਂ ਬੱਚਾ ਜਾਂਦਾ ਉੱਥੇ ਥੋੜ੍ਹਾ ਜਿਹਾ ਸ਼ਾਊਟ ਕਰਦਾ ਤਾਂ ਉਹ ਆਪਦੇ ਬਾਊਂਸਰਸ ਨੂੰ ਅੱਗੇ ਲੈ ਕੇ ਆਉਂਦੇ ਆ। ਸੋ ਬਾਊਂਸਰ ਡੀਲ ਕਰਦੇ ਆ ਜੀ, ਸਮਝੌਤਾ ਬਹਿ ਕੇ ਆਪਸ ਦੇ ਵਿੱਚ ਹੋਇਆ, ਕਰਾ ਕੇ 55,000 ਰੁਪਏ ਉਹਨੂੰ ਵਾਪਸ ਕੀਤਾ ਗਿਆ। ਸੋ ਇੱਕ ਪਹਿਲੀ ਚੀਜ਼ ਇਹ ਹੈ ਕਿ ਜੇ ਕੋਈ ਚੰਗਾ ਕੰਸਲਟੈਂਟ ਹੈ, ਮੈਨੂੰ ਨਹੀਂ ਲੱਗਦਾ ਅਗਰ ਤੁਸੀਂ ਚੰਗਾ ਕੰਮ ਕਰ ਰਹੇ ਹੋ ਤੁਹਾਨੂੰ ਬਾਊਂਸਰਸ ਦੀ ਨੀਡ ਪਏਗੀ। ਸੋ ਖੈਰ ਜਿਹੜੀ ਐਪਲੀਕੇਸ਼ਨਸ ਹੋ ਰਹੀਆਂ ਨੇ, ਸੋ ਬੱਚੇ ਆਪ ਵੀ ਸਮਝਦਾਰ ਨੇ, ਅਗਰ ਲੱਗਦਾ ਕਿ ਕੋਈ ਕੰਟਰੀ ਦੇ ਵਿੱਚ ਇਹ ਰਿਕੁਆਇਰਮੈਂਟ ਆ ਹੈਗੀਆਂ ਨੇ, ਫੋਰ ਐਗਜ਼ਾਮਪਲ ਅੱਜ ਕਾਲਜ ਜਿਹੜਾ ਚੰਗਾ ਨਹੀਂ ਐਕਸੈਪਟ ਕਰ ਰਿਹਾ 53 ਨੂੰ, ਸੋ ਐਮਬੈਸੀ ਦੀ ਆਪਦੀ ਰਿਕੁਆਇਰਮੈਂਟ 60 ਸਕੋਰ ਦੀ ਹੈ, ਕਿਸੇ ਦੀਆਂ ਗੱਲਾਂ ਵਿੱਚ ਨਾ ਆਓ, ਅੰਬੈਸੀ ਦੀ ਖੁਦ ਦੀ ਰਿਕੁਆਇਰਮੈਂਟ ਦੇਖੋ ਕੀ ਹੈਗੀ ਹੈ। ਸੋ ਅੰਬੈਸੀ ਕਹਿ ਰਹੀ ਹੈ 60 ਸਕੋਰ PT, ਦੈਟ ਮੀਨਸ ਕਿ ਅੰਡਰ SDS ਕੈਟੇਗਰੀ ਤੁਸੀਂ ਕਰ ਸਕਦੇ ਹੋ ਜੀ, ਉਹਦੇ ਵਿੱਚ ਇਹ ਵੀਜ਼ਾਸ ਲੱਗਦੇ ਆ, ਨੋਨ SDS ਦੇ ਵਿੱਚ ਟਰਾਈ ਰਹਿੰਦੀ ਹੈ। ਸੋ ਕਿਤੇ ਨਾ ਕਿਤੇ ਇਹ ਚੀਜ਼ ਬੱਚਿਆਂ ਨੂੰ ਵੀ ਸਮਝਣ ਦੀ ਲੋੜ ਹੈਗੀ ਹੈ। ਦੂਸਰਾ ਐਪਲੀਕੈਂਟ ਆਇਆ ਜੀ ਸਾਡੇ ਕੋਲ ਜੰਮੂ ਤੋਂ, +2 ਕੀਤੀ, IELTS ਕਰ ਨਹੀਂ ਪਾਇਆ, PT ਕਰ ਨਹੀਂ ਪਾਇਆ। ਸੋ ਏਜੰਟ ਕਹਿੰਦਾ ਮੈਂ ਜੁਗਾੜ ਕਰ ਦਿੰਦਾ, PT ਹੋਮ ਐਡੀਸ਼ਨ ਕਰਾਈ। ਫਾਈਨੈਂਸ਼ੀਅਲੀ ਮਾੜਾ ਸੀਗਾ, 2.5 ਲੱਖ ਰੁਪਇਆ ਲਿਆ ਗਿਆ ਬੱਚੇ ਕੋਲੋਂ PT ਹੋਮ ਐਡੀਸ਼ਨ ਕਰਾਉਣ ਦਾ। ਸੋ ਲੋਨ ਲੈ ਕੇ ਬੱਚਾ ਆਪਦੇ ਕਾਲਜ ਦੀ ਫੀਸ ਭਰਦਾ, ਸੋ PT ਕਰ ਲੈਂਦਾ। ਵੀਜ਼ਾ ਆਫਿਸਰ ਜਦੋਂ ਪ੍ਰੋਫੀਸੈਂਸੀ ਟੈਸਟ ਨੂੰ ਚੈੱਕ ਕਰਦਾ ਉਹਨੂੰ ਡਾਊਟ ਲੱਗਦਾ। ਸੋ ਜਦੋਂ ਉਹ ਡਾਊਟ ਉਹਦਾ ਕਲੀਅਰ ਹੋ ਜਾਂਦਾ ਕਿ ਇਹ ਡਾਕੂਮੈਂਟ ਫੇਕ ਹੈ, ਐਪਲੀਕੇਸ਼ਨ ਨੂੰ 5 ਸਾਲ ਵਾਸਤੇ ਬੈਨ ਕਰ ਦਿੰਦਾ। ਜਦੋਂ 5 ਸਾਲ ਲਈ ਐਪਲੀਕੇਸ਼ਨ ਬੈਨ ਹੋ ਗਈ, ਸੋ ਜਿੱਦਾਂ ਜਿੱਦਾਂ ਸਟੂਡੈਂਟ ਦੱਸਣਾ ਸ਼ੁਰੂ ਹੋਇਆ ਉਹਦੀ ਅੱਖਾਂ 'ਚੋਂ ਪਾਣੀ। ਕਹਿੰਦਾ ਭਾਅ ਜੀ ਅੱਜ ਕਾਲਜ ਵੀ ਮੇਰੀ ਫੀਸ ਨਹੀਂ ਮੋੜਦਾ ਪਿਆ, ਅਤੇ ਏਜੰਟ ਦੇ ਹੱਥ ਖੜ੍ਹੇ ਹੋ ਗਏ ਜੀ, ਏਜੰਟ ਦਫ਼ਤਰ ਬੰਦ ਕਰਕੇ ਭੱਜ ਗਿਆ। ਸੋ ਮੈਂ ਕਿਹਾ ਯਾਰ ਇੱਕ ਬੰਦੇ ਕਰਕੇ ਦਫ਼ਤਰ? ਕਹਿੰਦਾ ਭਾਅ ਜੀ ਮੈਂ ਇਕੱਲਾ ਨਹੀਂ ਸੀਗਾ, 17-18 ਬੰਦੇ ਹੋਰ ਸੀਗੇ ਜਿਨ੍ਹਾਂ ਨਾਲ ਆਹ ਚੀਜ਼ ਹੋਈ ਹੈ। ਸੋ 2.5 ਲੱਖ ਰੁਪਇਆ ਇੱਕ ਵੇਸਟ ਹੋਇਆ, 5 ਸਾਲ ਲਈ ਬੱਚਾ ਬੈਨ ਹੋ ਗਿਆ, ਅਤੇ ਇਹਦੇ ਨਾਲ ਨਾਲ 10-11 ਲੱਖ ਰੁਪਏ ਕਾਲਜ ਦੀ ਜਿਹੜੀ ਫੀਸ ਸੀਗੀ ਉਹ ਵੀ ਬੱਚੇ ਦੀ ਮਰ ਗਈ। ਸੋ ਕਹਿੰਦਾ ਭਾਅ ਜੀ ਕਿਸੇ ਨਾ ਕਿਸੇ ਤਰੀਕੇ ਨਾਲ ਹੱਲ ਕਰਕੇ ਮੇਰੀ ਫੀਸ ਘੱਟੋ ਘੱਟ ਮੈਨੂੰ ਵਾਪਸ ਕਰਵਾ ਦਿਉ। ਸੋ ਯਾਰ ਸਮਝਣ ਦੀ ਇਹ ਚੀਜ਼ ਲੋੜ ਹੈਗੀ ਹੈ ਕਿ ਬਹੁਤ ਸਾਰੇ ਲੋਕ ਨੇ ਇਸ ਚੀਜ਼ ਦੇ ਵਿੱਚ ਕੰਮ ਵੀ ਕਰ ਰਹੇ ਨੇ, ਕੁਛ ਚੰਗੇ ਕੰਸਲਟੈਂਟ ਵੀ ਹੈ ਜਿਨ੍ਹਾਂ ਨੇ ਇੰਡਸਟਰੀ ਦਾ ਬਹੁਤ ਜ਼ਿਆਦਾ ਮਾਨ ਵਧਾਇਆ, ਕੁਛ ਐਸੇ ਕੰਸਲਟੈਂਟ ਹੈ ਕਿ ਨਹੀਂ ਬੱਚਾ ਐਲੀਜੀਬਲ ਹੈਗਾ, ਮਨਾ ਕਰ ਦਿੰਦੇ ਆ, ਬਟ ਕਿਤੇ ਨਾ ਕਿਤੇ ਠੱਗ ਲੋਕ ਵੀ ਬੈਠੇ ਹੋਏ ਆ ਜਿਹੜੇ ਵੇਟ ਕਰਦੇ ਆ ਕਿ ਕਦੋਂ ਕੋਈ ਆਵੇ ਅਸੀਂ ਹਲਾਲ ਕਰੀਏ। ਸੋ ਹਮੇਸ਼ਾ ਮੈਂ ਅਕਸਰ ਕਹਿੰਦਾ ਕਿ 2-4 ਚੰਗੇ ਏਜੰਟਾਂ ਨੂੰ ਜ਼ਰੂਰ ਮਿਲੋ। ਸੋ ਚਾਹੇ ਅਪਲਾਈ ਜਿੱਥੋਂ ਮਰਜ਼ੀ ਕਰੋ, ਅਕਸਰ ਅਸੀਂ ਵੀ TV ਸ਼ੋਅ ਕਰਦੇ ਹਾਂ ਉਹਦੇ ਵਿੱਚ ਇੱਕ ਚੀਜ਼ ਜ਼ਰੂਰ ਮੈਂ ਕਹਿੰਦਾ ਕਿ ਭਾਈ ਇਨਫੋਰਮੇਸ਼ਨ ਸਾਰਿਆਂ ਦੇ ਕੋਲ ਲਓ, ਜਿੱਥੇ ਮਨ ਕਰੇਗਾ ਅਪਲਾਈ ਉੱਥੇ ਕਰੋ। ਅਸੀਂ ਇਹ ਨਹੀਂ ਕਹਿੰਦੇ ਇਕੱਲਾ ਸਾਡੇ ਕੋਲ ਹੀ ਆਓ, ਅਗਰ ਸਾਡੀ ਸਲਾਹ ਤੁਹਾਨੂੰ ਚੰਗੀ ਲੱਗਦੀ ਹੈ, ਸਾਡੀ ਸਲਾਹ ਤੁਹਾਨੂੰ ਐਸੀ ਲੱਗਦੀ ਕਿ ਤੁਹਾਡੇ ਕਿਤੇ ਨਾ ਕਿਤੇ ਕੰਮ ਆ ਸਕਦੀ ਹੈ, ਦੈਨ ਸਾਡੇ ਕੋਲ ਐਪਲੀਕੇਸ਼ਨ ਕਰੋ। ਤੀਸਰੀ ਐਪਲੀਕੇਸ਼ਨ ਆਉਂਦੀ ਹੈ ਜੀ, ਬੱਚਾ ਕਹਿੰਦਾ ਭਾਅ ਜੀ 3 ਮਹੀਨੇ ਹੋ ਗਏ ਮੇਰੀ ਆਫਰ ਲੈਟਰ ਨਹੀਂ ਆਈ। ਸੋ ਏਜੰਟ ਆਲੇ ਤਾਲੇ ਕਰੀ ਜਾਂਦਾ ਜੀ, ਪਹਿਲੇ ਮਈ ਇਨਟੇਕ ਵੱਲ ਆਇਆ ਸੀਗਾ, ਹੁਣ ਸਪਟੰਬਰ ਇਨਟੇਕ ਵੱਲ ਆ ਗਿਆ, ਨਾ ਉਹ ਫੋਨ ਚੱਕ ਰਿਹਾ ਅਤੇ ਨਾ ਤਰੀਕੇ ਨਾਲ ਦੱਸ ਰਿਹਾ। ਜਦੋਂ ਸਟਾਫ ਨੂੰ ਮਿਲੀ ਹੈ ਜਾਂ ਕਿਸੇ ਤਰੀਕੇ ਨਾਲ ਗੱਲਬਾਤ ਹੋ ਜਾਂਦੀ ਹੈ, ਉਹ ਕਹਿੰਦਾ ਜੀ ਹਫ਼ਤੇ ਤੱਕ ਦਾ ਟਾਈਮ ਦੇ ਦਿਉ।
ਅਗਲੇ ਹਫ਼ਤੇ ਤੱਕ ਆ ਜੂਗੀ, ਕਰਦੇ ਕਰਦੇ ਕਹਿੰਦੇ ਭਾਅ ਜੀ ਮਹੀਨਾ ਹੋਰ ਨਿਕਲ ਗਿਆ। ਸੋ ਅਕਸਰ ਯਾਰ ਇੱਕ ਜਨਰਲ ਜੀ ਚੀਜ਼ ਮੈਂ ਦੱਸਦਾ ਕਿ ਐਡ ਪ੍ਰਮੋਸ਼ਨ ਚੱਲਦੀਆਂ ਨੇ ਜੀ, 14,47,000 ਦੀ ਵੀ ਐਡ ਚੱਲਦੀ ਪਈ ਹੈ ਜੀ। ਸੋ ਜਿਹਦੇ ਵਿੱਚ ਇੱਕ ਦਿਨ ਦੇ ਵਿੱਚ ਆਫਰ ਲੈਟਰ ਅਸੀਂ ਪ੍ਰੋਵਾਈਡ ਕਰਦੇ ਹਾਂ ਜੀ, ਹਫ਼ਤੇ ਦੇ ਵਿੱਚ ਬੱਚਾ ਆਪਣੀ ਫਾਈਲ ਨੂੰ ਅੰਬੈਸੀ ਚਲਾ ਸਕਦਾ। ਹੁਣ ਸਮਝਣ ਵਾਲੀ ਚੀਜ਼ ਇਹ ਹੈ ਕਿ ਪਹਿਲਾ ਇੰਸੀਡੈਂਸ ਇਹ ਸੀਗਾ ਕਿ ਨੋਨ SDS ਕੈਟੇਗਰੀ, ਸੋ ਜਿਹਦੇ ਵਿੱਚ ਵੀਜ਼ਾ ਲੱਗਣਾ ਹੀ ਨਹੀਂ ਹੈ। ਕਿਤੇ ਨਾ ਕਿਤੇ ਬੱਚੇ ਨੂੰ ਇਹ ਦੇਖਣਾ ਚਾਹੀਦਾ ਕਿ ਮੇਰੀ ਪ੍ਰੋਫਾਈਲ ਕਿੱਥੇ ਵਾਸਤੇ ਐਲੀਜੀਬਲ ਹੈਗੀ ਹੈ, ਸੋ ਦੈਟ ਕਿ ਮੈਂ ਉਸ ਕੰਟਰੀ ਦਾ ਵੀਜ਼ਾ ਲੈ ਕੇ ਉਹ ਕੰਟਰੀ ਦੇ ਵਿੱਚ ਪਹੁੰਚ ਸਕਾਂ। ਦੂਸਰਾ ਐਪਲੀਕੈਂਟ ਐਸਾ ਸੀਗਾ ਕਿ ਪੈਸੇ ਪਹਿਲਾਂ ਦੇ ਦਿੱਤੇ। ਸੋ ਅਕਸਰ ਹੀ ਕਹਿੰਦੇ ਹਾਂ ਜੀ ਪੈਸੇ ਉੱਦਣ ਲਾਂਗੇ ਜਿੱਦਣ ਵੀਜ਼ਾ ਗ੍ਰਾਂਟ ਹੋ ਜੂਗਾ। ਸੋ ਅਗਰ ਕੋਈ ਲੱਗਦਾ ਕਿ ਯਾਰ ਕੋਈ ਤੁਹਾਡਾ ਕਿਤੇ ਰਿਸਕ ਨਹੀਂ ਹੈ, ਨਾ ਤੁਸੀਂ ਕੋਈ ਐਪਲੀਕੇਸ਼ਨ ਫੀਸ ਦੇਣੀ ਹੈ, ਨਾ ਪ੍ਰੋਸੈਸਿੰਗ ਦੇਣੀ ਹੈ, ਨਾ ਕਾਲਜ ਦੇਣੀ ਹੈ, ਨਾ ਐਮਬੈਸੀ ਦੇਣੀ ਹੈ। ਇੱਕ ਤਾਂ ਤੀਸਰੀ ਐਪਲੀਕੇਸ਼ਨ ਐਸੀ ਸੀਗੀ ਕਿ ਜਿਹਦੇ ਵਿੱਚ 3 ਮਹੀਨੇ ਹੋ ਗਏ ਆ, ਆਫਰ ਲੈਟਰ ਤੱਕ ਨਹੀਂ ਆਈ। ਸੋ ਜ਼ਰੂਰੀ ਨਹੀਂ ਹੈ ਕਿ ਅਸੀਂ ਹੈ, ਅਗਰ ਹੋਰ ਵੀ ਕੋਈ ਬੰਦਾ ਤੁਹਾਨੂੰ ਇਹ ਚੀਜ਼ ਕਹਿ ਰਿਹਾ ਕਿ ਫਾਈਲ ਨੂੰ 10-15 ਦਿਨ ਦੇ ਵਿੱਚ ਆਪਾਂ ਅੰਬੈਸੀ 'ਚ ਲੌਗਇਨ ਕਰ ਦਾਂਗੇ, ਨਿੱਕਰ ਰੁਪਈਆ ਪਹਿਲਾਂ ਨਹੀਂ ਦੇਣਾ, ਜਿਹਦਾ ਰਿਸਕ ਕੋਈ ਨਹੀਂ ਹੋਊਗਾ, ਪੈਸੇ ਉਸ ਦਿਨ ਦੇਈਓ ਜਿੱਦਣ ਵੀਜ਼ਾ ਲੱਗ ਜੂਗਾ। ਸੋ ਇਹ ਚੀਜ਼ ਨੂੰ ਸਮਝਣ ਦੀ ਇਹ ਲੋੜ ਹੈਗੀ ਹੈ ਜੀ, ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ। ਸੋ 2-4-5 ਏਜੰਟਾਂ ਨੂੰ ਜ਼ਰੂਰ ਮਿਲੋ। ਸੋ ਬਹੁਤ ਕਈ ਚੰਗੇ ਕੰਸਲਟੈਂਟ ਆ ਜਿਹੜੇ ਟਰਾਂਸਪੇਰੈਂਟ ਜੀ ਵਰਕਿੰਗ ਕਰ ਰਹੇ ਆ, ਚੰਗਾ ਪ੍ਰੋਸੈਸ ਚੱਲਦਾ ਪਿਆ ਜੀ ਉਹਨਾਂ ਦਾ, ਵੀਜ਼ੇ ਵੀ ਲੱਗਦੇ ਪਏ ਆ। ਸੋ ਨਵਾਂ ਬੰਦਾ ਜਿਹੜਾ ਉੱਠ ਕੇ ਆ ਗਿਆ ਉਹਦੀ ਗੱਲਾਂ ਦੇ ਵਿੱਚ ਹੈ ਨਾ ਆਓ, ਜਿੰਨੇ ਮਤਲਬ 2-4-5 ਵੀਜ਼ੇ ਲਏ ਆ ਔਰ ਐਡ ਕਰੀ ਜਾਂਦਾ ਜੀ ਮੇਰੇ ਕੋਲ ਕੈਨੇਡਾ ਵੀਜ਼ਾ ਲਵਾਓ। ਸੋ ਪਹਿਲੀ ਗੱਲ ਇਹ ਹੈ ਕਿ ਆਪਦੇ ਪਰਿਵਾਰਕ ਮੈਂਬਰਾਂ ਦੇ ਨਾਲ ਜ਼ਰੂਰ ਜਾਓ ਕਿਸੇ ਨਾ ਕਿਸੇ ਦਫ਼ਤਰ ਦੇ ਵਿੱਚ। ਸੋ ਫੈਮਿਲੀ ਮੈਂਬਰ ਜਿਹੜੇ ਤੁਹਾਡੇ ਉਹ ਵੱਡੇ ਆ, ਉਹਨਾਂ ਨੂੰ ਜ਼ਿਆਦਾ ਨੌਲੇਜ ਹੈ, ਜ਼ਿਆਦਾ ਦੁਨੀਆ ਉਹਨਾਂ ਨੇ ਦੇਖੀ ਹੋਈ ਹੈ। ਰਿਸਰਚ ਘਰ ਬੈਠ ਕੇ ਜ਼ਰੂਰ ਕਰੋ ਕਿ ਜਿਹੜੀ ਕੰਟਰੀ ਦੇ ਵਿੱਚ ਮੈਂ ਜਾਣਾ ਚਾਹੁੰਦਾ ਉਹਦੀ ਰਿਕੁਆਇਰਮੈਂਟ ਕੀ ਹੈ। ਐਮਬੈਸੀ ਦੀ ਸਾਈਟ ਦੇ ਉੱਪਰ ਜ਼ਰੂਰ ਦੇਖੋ ਕੀ ਰਿਕੁਆਇਰਮੈਂਟਸ ਹੈਗੀਆਂ ਨੇ, ਪਰਟੀਕੁਲਰ ਕਾਲਜ ਦੀ ਸਾਈਟ 'ਤੇ ਦੇਖੋ। 2-4-5 ਬੰਦਿਆਂ ਨੂੰ ਜ਼ਰੂਰ ਜਾ ਕੇ ਮਿਲੋ, ਸੋ ਦੈਟ ਕਿ ਤੁਹਾਨੂੰ ਆਈਡੀਆ ਹੋ ਜਾਏਗਾ ਕਿ ਕਿਹੜਾ ਬੰਦਾ ਸੱਚ ਬੋਲ ਰਿਹਾ, ਕਿਹੜਾ ਝੂਠ ਬੋਲ ਰਿਹਾ। ਕੰਪੇਅਰ ਕਰੋ, ਦੈਨ ਆਪਣੀ ਐਪਲੀਕੇਸ਼ਨ ਨੂੰ ਪ੍ਰੋਸੈਸ ਕਰੋ ਕਿ ਤੁਹਾਡੀ ਐਪਲੀਕੇਸ਼ਨ ਇੱਕ ਫਾਈਲ ਨਹੀਂ ਹੈ, ਤੁਹਾਡਾ ਇੱਕ ਸੁਪਨਾ ਹੈ ਜੋ ਪੜ੍ਹਾਈ ਕਰਨ ਤੋਂ ਬਾਅਦ ਤੁਸੀਂ ਵਿਦੇਸ਼ ਦੇ ਵਿੱਚ ਜਾ ਕੇ ਪੂਰਾ ਕਰਦੇ ਹੋ, ਔਰ ਉਹ ਬੈਂਚ ਮਾਰਕ ਤੁਹਾਡੀ ਲਾਈਫ ਦੇ ਵਿੱਚ ਆ ਕੇ ਸੈਟਲਮੈਂਟ ਕਰਦਾ। ਬਟ ਜਿਹੜਾ ਬੱਚਾ ਇੱਕ ਸੁਪਨਾ ਲੈ ਕੇ ਆਇਆ ਸੀਗਾ ਕਿ ਮੈਂ ਵਿਦੇਸ਼ ਦੇ ਵਿੱਚ ਜਾ ਕੇ ਪੜ੍ਹਾਂਗਾ, ਅੱਜ ਉਹ ਬੱਚਾ 5 ਸਾਲ ਵਾਸਤੇ ਬੈਨ ਹੋ ਚੁੱਕਾ। ਸੋ ਸਮਝਦਾਰੀ ਵਰਤੋ, ਕੰਸਲਟੈਂਟ ਦੀ ਚੋਣ ਸਮਝ ਕੇ ਕਰੋ। ਅਗਰ ਲੱਗਦਾ ਹੈ ਤੁਹਾਡੇ ਵੀ ਕਿਸੇ ਵੀ ਮੈਂਬਰ ਦੇ ਨਾਲ ਜਾਂ ਖੁਦ ਦੇ ਨਾਲ ਜਾਂ ਕਿਸੇ ਯਾਰ ਦੋਸਤ ਨਾਲ ਠੱਗੀ ਹੋਈ ਹੈ, ਸਾਨੂੰ ਜ਼ਰੂਰ DM ਕਰੋ, ਅਸੀਂ ਇਸ ਚੀਜ਼ ਦਾ ਸੋਲੂਸ਼ਨ ਜ਼ਰੂਰ ਕਰਾਂਗੇ। ਧੰਨਵਾਦ।